ਆਪਾਂ ਜਾ ਰਹੇ ਹਾਂ ਇਟਲੀ ਦੇ ਵਿੱਚ ਮਿਲਾਨ ਟੂ ਵੈਨਿਸ। ਯਾਰ ਬਹੁਤ ਗਰਮੀ ਹੈ ਅੱਜ, ਤੁਸੀਂ ਦੇਖ ਸਕਦੇ ਹੋ। ਆਪਾਂ ਸਟਾਰਟ ਕੀਤਾ ਆਪਣਾ ਟ੍ਰਿਪ ਮਿਲਾਨ ਤੋਂ ਐਂਡ ਟ੍ਰੇਨ ਵਾਜ਼ ਕਪਲ ਆਫ ਮਿਨਟਸ ਲੇਟ ਅਤੇ ਆਪਾਂ ਨੂੰ ਚੇਂਜ ਕਰਨਾ ਪਿਆ ਆਪਣਾ ਪਲੈਟਫਾਰਮ ਵੀ। ਫਿਲਹਾਲ ਆਪਾਂ ਇਹਨਾਂ ਦੀ ਬੈਕ ਸਾਈਡ ਤੋਂ ਜਾ ਰਹੇ ਹਾਂ, ਜੋ ਕਿ ਪਿੰਡ ਦੇ ਏਰੀਏ ਐਕਚੁਅਲੀ ਬਾਹਰ ਇੰਟਾਇਰਲੀ ਪਿੰਡ ਵਾਲਾ ਏਰੀਆ ਆ ਜਾਂਦਾ ਹੈ ਪੂਰਾ, ਜਿੱਥੇ ਇਹਨਾਂ ਨੇ ਅਲੱਗ ਅਲੱਗ ਚੀਜ਼ਾਂ ਦੀ ਖੇਤੀ ਕੀਤੀ ਹੋਈ। ਕੰਸਟਰਕਸ਼ਨ ਬੜੀ ਚੱਲ ਰਹੀ ਸੀ ਰਾਤ ਦੇ ਵਿੱਚ ਬਾਏ ਦ ਵੇ। ਐਂਡ ਐਜ਼ ਅ ਵੈਲਕਮ ਤੇ ਗੇਵ ਅਸ ਦੀਜ਼ ਲਿਟਲ ਬਾਕਸਿਸ, ਜਿਹਦੇ ਅੰਦਰ ਥੋੜ੍ਹਾ ਜਿਹਾ ਸਨੈਕਸ ਸੀਗੇ, ਜਿਹਦੇ ਅੰਦਰ ਇਸ ਪੈਕਟ ਦੇ ਵਿੱਚ ਕਰੋਇਸੋਨ, ਇੱਕ ਛੋਟੀ ਵਾਟਰ ਬੋਟਲ ਦਿੱਤੀ ਉਹਨਾਂ ਨੇ, ਥੋੜ੍ਹੇ ਜਿਹੇ ਚਿਪਸ ਵੀ ਦਿੱਤੇ ਸੀਗੇ ਐਂਡ ਇੱਕ ਪਾਈਨਐਪਲ ਜੂਸ, ਇੱਕ ਹੈਂਡ ਟਾਵਲ ਅਤੇ ਕੁਛ ਨਟਸ ਦਿੱਤੇ ਹੋਏ ਨੇ। ਅਤੇ ਇਟ ਵਾਜ਼ ਓਕੇ, ਬਟ ਵਟ ਹੈਪਨ ਇਜ਼ ਕਿ ਉਹਨਾਂ ਦੀ ਜਿਹੜੀ ਕਲੀਨਿੰਗ ਸਰਵਿਸਿਜ਼ ਹੈ ਕੰਪਨੀ ਦੀ ਟ੍ਰੇਨ ਦੀ, ਉਹ ਹੜਤਾਲ 'ਤੇ ਬੈਠੀ ਹੋਈ ਹੈ। ਇਸ ਕਰਕੇ ਉਹਨਾਂ ਨੇ ਕੰਪਨਸੇਟ ਕਰਨ ਦੇ ਲਈ ਸਾਨੂੰ ਇਹ ਸਾਰੇ ਬਾਕਸਿਸ 'ਤੇ ਈਵਨ ਅਨਾਊਂਸਮੈਂਟਸ ਕਰ ਰਹੇ ਸੀਗੇ ਕਿ ਤੁਸੀਂ ਕੰਪਲੇਂਟ ਫਾਈਲ ਕਰ ਸਕਦੇ ਹੋ ਅਗਰ ਕਰਨਾ ਚਾਹੁੰਦੇ ਹੋ ਤਾਂ। ਐਂਡ ਵਿਦਇਨ 2 ਆਵਰਸ ਆਪਾਂ ਵੈਨਿਸ ਪਹੁੰਚ ਗਏ ਅਤੇ ਹੁਣ ਆਪਾਂ ਬਸ ਵੈਨਿਸ ਦੇ ਹੀ ਟ੍ਰੇਨ ਸਟੇਸ਼ਨ ਦੇ ਉੱਤੇ ਆ ਗਏ ਹਾਂ, ਜਿਹਨੂੰ ਕਿ ਐਕਚੁਅਲੀ ਇਹਦੀ ਲੋਕਲ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? Venice Santa Lucia. Venice Santa Lucia. So it's a nice place. ਵੈਨਿਸ ਦਾ ਜਿਹੜਾ ਮੇਨ ਆਈਲੈਂਡ ਹੈਗਾ ਹੈ ਉਹ ਮੇਨਲੈਂਡ ਤੋਂ ਥੋੜ੍ਹਾ ਦੂਰ ਹੈ। ਸਿਰਫ ਇੱਕ ਬ੍ਰਿਜ ਹੈ ਜਿਹੜਾ ਇਹਨਾਂ ਨੂੰ ਕਨੈਕਟ ਕਰਦਾ, ਜਿਹਦੇ ਉੱਤੋਂ ਐਕਚੁਅਲੀ ਟ੍ਰੇਨਸ ਜਾਂਦੀਆਂ ਨੇ, ਬੱਸਿਸ ਐਂਡ ਕਾਰਸ ਵੀ ਜਾਂਦੀਆਂ ਨੇ, ਹਾਲਾਂਕਿ ਉਹ ਵੈਨਿਸ ਦੇ ਅੰਦਰ ਨਹੀਂ ਘੁੰਮਦੀਆਂ। ਫਿਰ ਆਪਾਂ ਪਹੁੰਚ ਗਏ ਫਾਈਨਲੀ ਵੈਨਿਸ ਟ੍ਰੇਨ ਸਟੇਸ਼ਨ ਦੇ ਉੱਤੇ। ਹੁਣ ਆਪਾਂ ਬਾਹਰ ਆ ਗਏ ਐਂਡ ਇਟਸ ਨਾਈਸ। ਅੱਛਾ ਦੁਪਹਿਰ ਵਾਲਾ ਦਿਨ ਲੱਗਾ ਹੋਇਆ ਹੈ, ਕਾਫੀ ਜ਼ਿਆਦਾ ਰਸ਼ ਵੀ ਲੱਗਾ ਹੋਇਆ ਸੀਗਾ ਉੱਥੇ। ਐਂਡ ਇਹ ਰਹੀ ਪਿੰਕੀ ਆ ਰਹੀ ਹੈ ਆਪਣੇ ਨੂੰ ਹੌਲੀ ਹੌਲੀ ਸਮਾਨ ਲੈ ਕੇ, ਬਿਕੋਜ਼ ਆਪਾਂ ਆਪਣੀ ਸਟਰਗਲ ਸ਼ੁਰੂ ਕਰਨ ਲੱਗੇ ਹਾਂ ਸਮਾਨ ਨੂੰ ਪੌੜੀਆਂ ਦੇ ਉੱਤੋਂ ਦੀ ਦੂਸਰੀ ਸਾਈਡ ਦੇ ਉੱਤੇ ਲੈ ਕੇ ਜਾਣ ਦੀ। ਬਿਕੋਜ਼ ਤੁਸੀਂ ਦੇਖ ਸਕਦੇ ਹੋ ਕਿ ਕੀ ਹੋ ਰਿਹਾ ਹੈ, ਸਟਰਗਲਸ ਜਾਰੀ ਹੈ, ਬੜੀ ਮੁਸ਼ਕਿਲ ਦੇ ਨਾਲ ਸਮਾਨ ਲੈ ਕੇ ਜਾ ਰਹੀ ਹੈ ਪਿੰਕੀ ਆਪਣਾ ਅੱਗੇ। Venice is a city of stairs and water. ਸਾਰੇ ਕਹਿੰਦੇ ਨੇ ਸਿਟੀ ਆਫ ਲੇਕਸ ਐਂਡ ਕਨਾਲਸ, ਬਟ ਯੈਸ ਸਿਟੀ ਆਫ ਸਟੇਅਰਸ ਆਲਸੋ। ਇਟਸ ਨਾਈਸ ਐਕਚੁਅਲੀ, ਇਟਸ ਅ ਵੈਰੀ ਬਿਊਟੀਫੁਲ ਸਿਟੀ, ਬਟ ਅਗਰ ਤੁਹਾਡੇ ਕੋਲ ਜ਼ਿਆਦਾ ਸੂਟਕੇਸਿਸ ਨੇ, ਜੋ ਕਿ ਸਾਡੇ ਕੇਸ ਦੇ ਵਿੱਚ ਸੀਗੇ, ਇਟਸ ਹਾਰਡ। ਐਂਡ ਦੈਨ ਆਫਟਰ ਦੈਟ ਆਪਾਂ ਆਪਣੇ ਚੈੱਕ ਇਨ ਕੀਤਾ ਐਂਡ ਦੈਨ ਵੀ ਜਸਟ ਕੇਮ ਟੂ ਦਿਸ ਲਿਟਲ ਪਾਰਕ ਥੋੜ੍ਹਾ ਜਿਹਾ ਘੁੰਮਣ ਤੋਂ ਬਾਅਦ, ਬਿਕੋਜ਼ ਇੱਥੇ ਥੋੜ੍ਹੀ ਛਾਂ ਸੀ। ਐਂਡ ਯੂ ਵਿਲ ਬੀ ਸਰਪ੍ਰਾਈਜ਼ ਕਿ ਇੱਕੋ ਹੀ ਜਗ੍ਹਾ ਜਿੱਥੇ ਇੱਕ ਛੋਟੀ ਜਿਹੀ ਪਾਰਕ ਹੈਗੀ ਹੈ, ਹੋਰ ਆਸ-ਪਾਸ ਕੋਈ ਪਾਰਕ ਨਹੀਂ ਸੀ ਲੱਭ ਰਹੀ ਸਾਨੂੰ। Because our room was not ready for check-in at this moment. ਐਂਡ ਦੈਨ ਫਿਰ ਆਪਾਂ ਆਪਣਾ ਲੱਗੇਜ ਵਗੈਰਾ ਰੱਖਿਆ, ਬਿਕੋਜ਼ ਉਹਨਾਂ ਦਾ ਇੱਕ ਟਾਈਮ ਹੁੰਦਾ, ਆਪਾਂ ਟਾਈਮ ਤੋਂ ਪਹਿਲੇ ਪਹੁੰਚ ਗਏ ਸੀ। ਫਿਰ ਆਪਾਂ ਦੁਬਾਰਾ ਘੁੰਮਣ ਦੇ ਲਈ ਨਿਕਲੇ ਐਂਡ ਦਿਸ ਪਲੇਸ ਇਜ਼ ਐਕਚੁਅਲੀ ਅ ਜੇਲ ਨੈਕਸਟ ਟੂ ਆਰ ਅਕੋਮੋਡੇਸ਼ਨ In front, ਨੈਕਸਟ ਟੂ ਹੈ ਨਾ। ਤੋ ਇਟ ਵਾਜ਼ ਨਾਈਸ ਬਿਕੋਜ਼ ਉੱਥੇ 24/7 ਲਾਈਟਸ ਚੱਲਦੀਆਂ ਨੇ, ਸੋ ਈਵਨ ਨਾਈਟ ਟਾਈਮ ਦੇ ਵਿੱਚ ਇਟ ਵਾਜ਼ ਕੁਆਇਟ ਲਾਈਟਡ। ਐਂਡ ਦੈਨ ਆਪਾਂ ਦੋਨੋਂ ਇੱਦਾਂ ਧੁੱਪ ਦੇ ਵਿੱਚ ਖੇਲਦੇ ਜਾ ਰਹੇ ਹਾਂ ਤਾਂ ਕਿ ਆਪਾਂ ਜਾ ਕੇ ਵੈਨਿਸ ਐਕਸਪਲੋਰ ਕਰ ਸਕੀਏ। ਐਂਡ ਯੂ ਵਿਲ ਬੀ ਸਰਪ੍ਰਾਈਜ਼ਡ ਟੂ ਸੀ ਦ ਵਿਊ ਕਿ ਲੋਕਾਂ ਨੇ ਆਪਣੇ ਕੱਪੜੇ ਸੁਕਾਏ ਹੁੰਦੇ ਨੋਰਮਲ ਬਾਹਰ। ਦੂਰੋਂ ਦੇਖਣ ਲਈ ਲੱਗਦਾ ਹੈ ਕਿ ਤੁਸੀਂ ਘੁੰਮਣ ਲਈ ਜਾ ਰਹੇ ਹੋ, ਇਟਸ ਯੂਰਪ, ਇਟਸ ਕੁਆਇਟ ਡਿਫਰੈਂਟ, ਬਟ ਐਕਚੁਅਲੀ ਉੱਥੇ ਵੀ ਤਾਂ ਨੋਰਮਲ ਲੋਕ ਰਹਿੰਦੇ ਨੇ ਜੋ ਆਪਣੇ ਰੋਜ਼ਮर्रा ਦੇ ਕੰਮ ਕਰ ਰਹੇ ਨੇ, ਸਫਾਈ ਚੱਲ ਰਹੀ ਹੈ ਕਿਸੇ ਦੀ। ਈਵਨ ਆਪਾਂ ਕਿਸੇ ਦੀ ਲੜਾਈਆਂ ਵੀ ਸੁਣ ਰਹੇ ਸੀ ਥੋੜ੍ਹੀ ਦੇਰ ਪਹਿਲਾਂ। ਐਂਡ ਦੈਨ ਆਪਾਂ ਪਹੁੰਚ ਗਏ ਮੇਨ ਰੋਡ ਦੇ ਉੱਤੇ ਤਾਂ ਕਿ ਆਪਾਂ ਘੁੰਮਣ ਫਿਰਨ ਜਾ ਸਕੀਏ। ਸੇਮ ਪਾਰਕ ਦੇ ਲਾਗੋਂ ਆਪਾਂ ਲੰਘ ਰਹੇ ਹਾਂ ਐਂਡ ਹੀਰਸ ਦਾ ਕੈਨਾਲ। ਐਂਡ ਇਹ ਜਿਹੜੀਆਂ ਨੇ ਵਾਟਰ ਟੈਕਸੀਜ਼ ਚੱਲ ਰਹੀਆਂ ਨੇ, ਫਾਸਟ ਵਾਟਰ ਟੈਕਸੀਜ਼ ਹੈਗੀਆਂ ਨੇ। ਐਂਡ ਪਿੰਕੀ ਇੱਥੇ ਮੈਨੂੰ ਕਹਿ ਰਹੀ ਹੈ ਮੇਕ ਸ਼ੋਰ ਸਾਰਾ ਕੁਛ ਰਿਕਾਰਡ ਕਰ ਤੂੰ ਵੀਡੀਓ ਦੇ ਵਿੱਚ। ਤੇ ਵਾਟਰ ਟੈਕਸੀ ਦੀ ਟਿਕਟ ਆਪਾਂ ਅਲੱਗ ਸ਼ਾਰਟ 'ਚ ਪਾਤੀ ਆ। ਹਾਂ ਉਹ ਤੁਸੀਂ ਉੱਧਰ ਦੇਖ ਸਕਦੇ ਹੋ। ਇਟਸ ਈਜ਼ੀ, ਬਟ ਤੁਹਾਨੂੰ ਦੇਖਣਾ ਪਏਗਾ ਕਿ ਤੁਸੀਂ ਕਿਹੜੀ ਪ੍ਰੈਫਰ ਕਰੋਗੇ। ਹਾਂ ਐਕਚੁਅਲੀ ਇਹ ਵਾਲੀ ਜਿਹੜੀ ਇਸ ਟਾਈਮ ਦਿਖ ਰਹੀ ਹੈ ਇਹ ਪ੍ਰਾਈਵੇਟ ਵਾਟਰ ਟੈਕਸੀ, ਜਿਹਦੀ ਟਿਕਟਸ ਮੈਂ ਆਪਾਂ ਫਿਰ ਸ਼ਾਰਟਸ 'ਚ ਪਾਈਆਂ। ਉਹ ਵਾਲੀ ਪਬਲਿਕ ਟਰਾਂਸਪੋਰਟ ਵਾਲੀ ਵਾਟਰ ਬੱਸ ਹੈ। ਤੁਹਾਨੂੰ ਇੱਦਾਂ ਦੀਆਂ ਨਾ ਛੋਟੀ ਛੋਟੀ ਸ਼ਾਪਸ ਕਾਫੀ ਦਿਖਣਗੀਆਂ ਇੱਥੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਸੂਵੀਨੀਅਰਸ ਵਗੈਰਾ ਹੁੰਦੇ ਆ ਸਾਰਾ ਕੁਛ। ਐਂਡ ਮੋਸਟ ਆਫ ਦੀਸ ਸ਼ਾਪਸ ਆਰ ਓਨਡ ਬਾਈ ਇਮੀਗ੍ਰੈਂਟਸ ਓਬਵੀਅਸਲੀ। ਤੋ ਪ੍ਰਾਇਮਰੀਲੀ ਤੁਸੀਂ ਕਹਿ ਸਕਦੇ ਹੋ ਫਰੋਮ ਪਾਕਿਸਤਾਨ ਜਾਂ ਬੰਗਲਾਦੇਸ਼ ਦੀ ਸਾਈਡ ਦੇ ਲੋਕ ਹੈਗੇ ਨੇ ਜਿਨ੍ਹਾਂ ਦੇ ਕੋਲ ਸਾਰੀਆਂ ਸ਼ਾਪਸ ਹੁੰਦੀਆਂ ਨੇ। ਐਂਡ ਜੋ ਇੱਕ ਹੋਰ ਗੱਲ ਹੈ, ਜਿਹੜੇ ਤੁਸੀਂ ਸਕੈਮਰਸ ਦੇ ਬਾਰੇ ਸੁਣਦੇ ਹੋ ਨਾ, ਅਤੇ ਤੁਹਾਨੂੰ ਸਕੈਮਰਸ ਮਿਲਦੇ ਨੇ ਇਟਲੀ ਦੇ ਵਿੱਚ ਐਂਡ ਆਲ, ਯੂ ਵਿਲ ਬੀ ਸਰਪ੍ਰਾਈਜ਼ਡ ਕਿ ਉਹ ਮੋਸਟਲੀ ਉਸ ਸਾਈਡ ਤੋਂ ਹੀ ਹੁੰਦੇ ਨੇ। ਕਿਉਂਕਿ ਤੁਸੀਂ ਦੇਖੋਗੇ ਅਗਰ ਤੁਸੀਂ ਉੱਥੇ ਜਾਓਗੇ ਤੁਸੀਂ ਯੂ ਵਿਲ ਫਾਈਂਡ ਕਿ ਵੀ ਹਾਂ ਇਹ ਕਾਫੀ ਸਿਮਿਲਰਲੀ ਦਿਖਣ ਵਾਲੇ ਲੋਕ ਹੁੰਦੇ ਨੇ, ਲੈਂਗੁਏਜ ਵੀ ਸੇਮ ਬੋਲ ਰਹੇ ਹੁੰਦੇ ਨੇ ਉਹ। ਤੋ ਅਗਰ ਤੁਹਾਡੇ ਨਾਲ ਕੋਈ ਹਿੰਦੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤੁਸੀਂ ਉਹਦੇ ਐਕਸੈਂਟ ਤੋਂ ਪਤਾ ਕਰ ਸਕਦੇ ਹੋ ਕਿ ਇਹ ਐਕਚੁਅਲੀ ਇੰਡੀਅਨ ਨਹੀਂ ਹੈਗਾ ਹੈ, ਉਹਨੂੰ ਜਸਟ ਥੋੜ੍ਹੀ ਜਿਹੀ ਹਿੰਦੀ ਆਉਂਦੀ ਹੈ ਅਤੇ ਤੁਹਾਡੇ ਨਾਲ ਕਨਵਰਸ ਕਰ ਰਹੇ ਨੇ।
try to avoid, ਕਿਉਂਕਿ ਅਗਰ ਉਹਨਾਂ ਨੇ ਤੁਹਾਨੂੰ ਫਲਾਵਰ ਫੜਾਤਾ ਜਾਂ ਕੁਝ ਫੜਾਤਾ they will just seek price, ਉਹ ਸਾਨੂੰ ਪੈਸੇ ਮੰਗਣਗੇ ਤੁਹਾਡੇ ਕੋਲ. Then they also carefully listen to your conversation while passing by. और जब उन्हें पता लगेगा कि they can kind of speak your language, they'll try to engage with you in your primary language, which way they will kind of engage your trust and then maybe scam you. But it's not difficult to save yourself. It's very easy. Being Indian, we clearly know where to say, where to set boundaries. ਤੁਸੀਂ ਉਹਨੂੰ ਦੇਖੋ, ਅਗਰ ਤੁਹਾਡੇ ਕੋਲ ਆ ਰਿਹਾ ਤੁਸੀਂ ਸਿੱਧਾ ਬੋਲ ਦਿਓ no, ਚਲਾ ਜਾ ਮੇਰੇ ਲਾਗੋਂ, and they will move on. ਅਗਰ ਕੋਈ ਮੂਵ ਨਹੀਂ ਹੋ ਰਿਹਾ ਤਾਂ tell them go away. ਇੱਦਾਂ ਵੈਸੇ ਹੋਇਆ ਨਹੀਂ ਹੈ, ਆਪਾਂ ਨੂੰ ਹਰਾਸ ਨਹੀਂ ਕੀਤਾ. Look at these little purses. ਹਾਂ, ਬਹੁਤ ਸਾਰੀਆਂ ਸ਼ਾਪਸ ਨੇ ਵੈਨਿਸ ਦੇ ਅੰਦਰ ਇਹੋ and I think they are locally made in around Florence or somewhere. They are, you can really smell the leather when passing by, ਨਾ. ਇਹਨਾਂ ਦੇ ਪ੍ਰਾਈਸਿਸ ਵੀ ਚੀਪ ਹੈਗੇ ਨੇ ਓਬਵੀਅਸਲੀ ਇਨ ਕੰਪੈਰੀਜ਼ਨ ਟੂ ਜਿਹੜੀਆਂ ਬਿਗ ਸ਼ਾਪਸ ਹੈਗੀਆਂ ਨੇ, ਐਂਡ ਜਿਹੜੀਆਂ ਮੈਸਿਵ ਸ਼ਾਪਸ ਨੇ ਜਿਨ੍ਹਾਂ ਦੇ ਉੱਤੇ ਐਕਚੁਅਲੀ ਤੁਹਾਨੂੰ ਬ੍ਰਾਂਡਡ ਸਮਾਨ ਮਿਲੇਗਾ, ਉਹ ਸਾਰਾ ਕੁਛ ਇੱਕ ਪਿਆਜ਼ਾ ਹੈਗਾ ਉਹਦੇ ਆਸ-ਪਾਸ ਹੀ ਹੈ. ਤੁਹਾਨੂੰ ਇੱਦਾਂ ਨਹੀਂ ਕਿ ਨੋਰਮਲ ਗਲੀਆਂ ਦੇ ਵਿੱਚ ਜਾਂਦੇ ਹੋਏ ਸਾਰਾ ਕੁਛ ਮਿਲੇਗਾ. ਹਾਂ, ਛੋਟੀਆਂ ਗਲੀਆਂ ਦੇ ਅੰਦਰ ਤੁਹਾਨੂੰ ਜ਼ਿਆਦਾਤਰ ਸੁਵੀਨਰ ਸ਼ਾਪਸ ਮਿਲਣਗੇ ਜਾਂ ਰੈਸਟੋਰੈਂਟਸ ਮਿਲ ਜਾਣਗੇ ਛੋਟੇ ਮੋਟੇ, ਐਂਡ ਇਹ ਜਿਹੜੇ ਪੁਰਾਣੇ ਸਟਰਕਚਰਸ ਹੈਗੇ ਨੇ ਇਹ ਵੀ ਕਾਫੀ ਮਸ਼ਹੂਰ ਨੇ ਇੱਥੇ. ਬਟ ਇਨ ਵੈਨਿਸ ਯੂ ਵਿਲ ਸੀ ਅ ਵੈਰੀ ਡਿਫਰੈਂਟ ਕਾਈਂਡ ਆਫ ਸਟਰਕਚਰ. ਸਮਵਟ ਇੰਡੀਆ ਦੇ ਵਿੱਚ ਅਗਰ ਆਪਾਂ ਕੰਪੈਰੀਜ਼ਨ ਕਰੀਏ, ਕੋਈ ਭੀੜੀਆਂ ਜਿਹੀਆਂ ਗਲੀਆਂ ਆ ਜਾਂਦੀਆਂ ਨੇ ਪਤਲੀਆਂ ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਆਦਮੀ ਲੰਘਣ ਦੀ ਜਗ੍ਹਾ ਹੈ ਜਾਂ ਫਿਰ ਦੋ ਆਦਮੀ ਲੰਘਣ ਦੀ ਜਗ੍ਹਾ, ਇਹੋ ਜਿਹਾ ਬਹੁਤ ਜ਼ਿਆਦਾ ਸਟਰਕਚਰ ਹੈਗਾ ਵੈਨਿਸ ਦੇ ਅੰਦਰ. ਓਬਵੀਅਸਲੀ ਤੁਸੀਂ ਗੰਡੋਲਾਸ ਦੇਖੋਗੇ, ਕਾਫੀ ਲੋਕ ਗੰਡੋਲਾ ਰਾਈਡਸ ਲੈ ਰਹੇ ਹੁੰਦੇ ਨੇ, ਜਾਂ ਫਿਰ ਤੁਹਾਨੂੰ ਚੱਲਦੇ ਹੋਏ ਲੋਕ ਵੀ ਮਿਲਣਗੇ ਬ੍ਰਿਜਿਸ ਦੇ ਉੱਤੇ ਆਸ-ਪਾਸ. ਸਪੈਸ਼ਲੀ ਸਭ ਤੋਂ ਬੈਸਟ ਨਜ਼ਾਰਾ ਹੁੰਦਾ ਜਦੋਂ ਹਰ ਕੋਈ ਸੂਟਕੇਸ ਦੀ ਸਟਰਗਲ ਕਰ ਰਿਹਾ ਹੁੰਦਾ ਹੈ, ਜਾਂ ਫਿਰ ਇਹਨਾਂ ਦੇ ਪੋਰਟਰਸ ਹੁੰਦੇ ਨੇ, ਉਹ ਇੱਕ ਵਾਰ ਉਹਨਾਂ ਨੇ ਤੁਹਾਡਾ ਬੈਗ ਰੱਖ ਲਿਆ ਅਤੇ ਕਾਫੀ ਜ਼ਿਆਦਾ ਅਮਾਊਂਟ ਚਾਰਜ ਕਰਦੇ ਨੇ ਤੁਹਾਨੂੰ. ਜਿੱਦਾਂ ਕਹਿੰਦੇ ਆ ਕਿ ਜੇ ਤੁਸੀਂ ਪੁੱਛ ਰਹੇ ਹੋ ਨਾ ਕਿ ਕਿੰਨੇ ਚਾਰਜ ਕਰੇਗਾ, ਤਾਂ ਇਹ ਕਲੀਅਰਲੀ ਮੀਨਸ ਕਿ ਯੂ ਕਾਂਟ ਅਫੋਰਡ ਇਟ. ਹਾਂ, ਇਸ ਲਈ ਤੁਸੀਂ ਪੁੱਛਣ ਦੀ ਕੀਮਤ ਹੀ ਨਾ ਕਰੋ. ਇਹ ਐਕਚੁਅਲੀ ਕਾਫੀ ਫੇਮਸ ਲਾਈਨ ਹੈਗੀ ਹੈ ਵੈਨਿਸ ਦੀ, ਅਗਰ ਤੁਸੀਂ ਪੁੱਛ ਰਹੇ ਹੋ ਕਿੰਨੇ ਚਾਰਜ ਕਰੇਗਾ, that means you can't afford it. We're not saying ਕਿ ਤੁਸੀਂ ਅਫੋਰਡ ਨਹੀਂ ਕਰ ਸਕਦੇ, but it's actually quite pricey in comparison to ਆਪਾਂ ਜਿੱਥੋਂ ਆਉਂਦੇ ਹਾਂ ਉਸ ਹਿਸਾਬ ਦੇ ਨਾਲ ਬਹੁਤ ਜ਼ਿਆਦਾ ਐਕਸਪੈਂਸਿਵ ਹੈ ਚੀਜ਼ਾਂ. And another reason is their prices are not regulated by any authority. They are personally pricing, putting the amount on it. ਜਿੱਦਾਂ ਆਪਣਾ ਇੰਡੀਆ ਦੇ ਵਿੱਚ ਕੁਲੀ ਹੁੰਦੇ ਆ, ਉਹ ਤੁਹਾਡੇ ਤੋਂ ਕੁਝ ਵੀ ਪੈਸਾ ਮੰਗਦੇ ਆ, ਜਾਂ ਤਾਂ ਤੁਸੀਂ ਨੈਗੋਸ਼ੀਏਟ ਕਰੋਗੇ. ਇੱਥੇ ਹੁਣ ਪਤਾ ਨਹੀਂ ਨੈਗੋਸ਼ੀਏਸ਼ਨ ਦਾ ਕੀ ਹਿਸਾਬ ਕਿਤਾਬ ਹੈ ਕਿ ਨਹੀਂ ਆ, ਬਟ ਐਨੀਵੇ ਅਸੀਂ ਨਹੀਂ ਕੀਤਾ. ਅਸੀਂ ਦੋਨਾਂ ਨੇ ਦੋ ਟੈਚੀ ਚੁੱਕੇ ਅਤੇ ਅਸੀਂ ਉਹ ਤੁਰਨ ਲੱਗ ਗਏ. ਫਿਰ ਆਪਾਂ ਗੂਗਲ ਮੈਪ ਦੇ ਉੱਤੇ ਇੱਕ ਸ਼ਾਪ ਲੱਭ ਰਹੇ ਸੀਗੇ ਕਿ ਚਲੋ ਕੁਛ ਖਾ ਲੈਂਦੇ ਜਾ ਕੇ, ਐਂਡ ਮੈਪ ਸ਼ੋਡ ਅਸ ਕਿ ਤੁਸੀਂ ਇਹ ਸਟਰੀਟ ਦੇ ਵਿੱਚੋਂ ਦੀ ਜਾਓ, ਐਂਡ ਯੂ ਵਿਲ ਬੀ ਸਰਪ੍ਰਾਈਜ਼ਡ ਕਿ ਸਟਰੀਟ ਨੂੰ ਦੇਖ ਕੇ ਲੱਗਦਾ ਜਿੱਦਾਂ ਕੱਲ੍ਹ ਹੀ ਬਣਾਈ ਗਈ ਹੈ, ਇੱਟਾਂ ਲੱਗੀਆਂ ਹੋਈਆਂ ਨੇ, ਕੋਈ ਇਹਦੇ ਉੱਤੇ ਅੱਛਾ ਕੰਮ ਨਹੀਂ ਕੀਤਾ ਹੈ, ਬਟ ਐਕਚੁਅਲੀ ਓਵਰ ਟਾਈਮ ਇਹ ਚੀਜ਼ਾਂ ਖਰਾਬ ਹੋਈਆਂ ਨੇ, ਐਂਡ ਅੱਗੇ ਜਾ ਕੇ ਰੋਡ ਬੰਦ ਸੀਗਾ. ਸੋ ਵੀ ਹੈਡ ਟੂ ਟੇਕ ਅ ਯੂ ਟਰਨ, ਕਿਉਂਕਿ ਆਪਾਂ ਸਰਪ੍ਰਾਈਜ਼ ਸੀਗੀ ਹੈ ਗੂਗਲ ਮੈਪ ਸਾਨੂੰ ਗਲਤ ਦਿਖਾ ਰਿਹਾ, ਬਟ ਦੈਨ ਵੀ ਫਾਊਂਡ ਦ ਵੇ ਅਗੇਨ. ਬਟ ਹਾਂ, ਇੱਥੇ ਇੰਟਰਨੈਟ ਕਨੈਕਟੀਵਿਟੀ ਦੀ ਕਾਫੀ ਪ੍ਰੋਬਲਮ ਆਉਂਦੀ ਹੈ ਛੋਟੀ ਨੈਰੋ ਸਟਰੀਟਸ ਹੋਣ ਕਰਕੇ, ਸਪੈਸ਼ਲੀ ਇਨ ਸੈਨ ਮਾਰਗੋ ਰੀਜਨ. ਹਾਂ, ਸਾਡੇ ਵਾਲੀ ਸਾਈਡ ਠੀਕ ਸੀਗਾ. ਹਾਂ, ਇੱਕ ਪੁਆਇੰਟ 'ਤੇ ਸਾਨੂੰ ਕਹਿ ਵੀ ਰਿਹਾ ਸੀ ਤੁਸੀਂ ਪਾਣੀ ਦੇ ਵਿੱਚ ਚੱਲ ਰਹੇ ਹੋ, ਬਾਹਰ ਆ ਜਾਓ. So those things do happen, and it's very hard to understand maps also sometimes, because maps ਤੁਹਾਨੂੰ ਕਹਿੰਦਾ ਕਿ ਅੱਗੇ ਜਾ ਕੇ ਰਾਈਟ ਹੋ ਲੈਫਟ ਹੋ, ਬਟ ਐਕਚੁਅਲੀ ਤੁਸੀਂ ਇੱਕ ਪਿਆਜ਼ਾ ਕਹਿੰਦੇ ਨੇ ਇਹਨੂੰ, ਪਿਆਜ਼ਾ ਦੇ ਵਿੱਚ ਆ ਜਾਂਦੇ ਹੋ, ਰਾਉਂਡ ਅਬਾਊਟ ਹਾਂ, ਸੈਂਟਰ ਦੀ ਜਗ੍ਹਾ ਆਉਂਦੀ ਹੈ ਜਿੱਥੋਂ 4-5 ਹੋਰ ਛੋਟੀ ਸਟਰੀਟਸ ਨਿਕਲਦੀਆਂ ਨੇ, ਅਤੇ ਉਹ ਇੰਨੀਆਂ ਨੈਰੋ ਹੁੰਦੀਆਂ, ਅਨਲੈਸ ਤੁਸੀਂ ਸਟਰੀਟ ਦੇ ਸਾਹਮਣੇ ਜਾਓ ਤੁਹਾਨੂੰ ਲੱਗੇਗਾ ਸ਼ਾਇਦ ਇੱਥੇ ਬਿਲਡਿੰਗ ਖਤਮ ਹੀ ਹੋ ਰਹੀ ਹੈ, ਬਟ ਐਕਚੁਅਲੀ ਉੱਥੇ ਵੇ ਹੁੰਦਾ ਹੈ. ਬਟ ਹਾਂ, ਬੀ ਕੇਅਰਫੁਲ, ਸਮਟਾਈਮਸ ਤੁਸੀਂ ਇਹੋ ਜਿਹੀ ਨੈਰੋ ਗਲੀ 'ਚ ਵੜਦੇ ਹੋ, ਐਂਡ ਦੈਟ ਸਫੋਕੇਸ਼ਨ ਦੈਟ ਹੈਪਨਸ ਪ੍ਰੀਟੀ ਕੁਇਕਲੀ. ਸਮਟਾਈਮਸ ਉਹਨਾਂ ਦੇ ਵਿੱਚ ਸਟਿੰਕੀ ਸਮੈਲਸ ਹੁੰਦੀ ਹੈ. ਇਟ ਡਜ਼ਨਟ ਸੀਮਸ ਨਾਈਸ ਟੂ ਸੇ ਦਿਸ ਥਿੰਗ, ਬਟ ਹੁੰਦੀ ਹੈ. 2 ਦਿਨਾਂ ਦੇ ਵਿੱਚ ਸਾਨੂੰ 3 ਕਿ 4 ਇੱਦਾਂ ਦੀ ਸਟਰੀਟਸ ਜਾਂ ਇੱਥੇ ਇੱਕ ਵਾਕਵੇਜ਼ ਆਇਆ ਜਿੱਥੇ ਸਰ ਲਿਟਰਲੀ ਵੀ ਕੁਡਨਟ ਬਰੀਥ, ਵੀ ਹੈਡ ਟੂ ਟੇਕ ਅ ਡੀਪ ਬ੍ਰੈਥ ਐਂਡ ਕੁਇਕਲੀ ਵਾਕ ਪਾਸਟ. ਉਹਦਾ ਇੱਕ ਰੀਜ਼ਨ ਇਹ ਵੀ ਹੈ ਕਿਉਂਕਿ ਇਹ ਸਟਰੀਟਸ 'ਤੇ ਜਿਹੜੇ ਕੈਨਾਲਸ ਹੈਗੇ ਨੇ ਇਹਨਾਂ ਦੇ ਅੰਦਰ ਪਾਣੀ ਹੈ. ਉਸ ਤੋਂ ਬਾਅਦ ਮੌਸਮ ਵੀ ਉੱਦਾਂ ਦਾ ਗਰਮੀਆਂ ਦਾ ਚੱਲ ਰਿਹਾ ਹੈ ਕੁਛ, ਅਤੇ ਥੋੜ੍ਹੀ ਜਿਹੀ ਇੱਕ ਨਾ ਹੀਟ ਸਟ੍ਰੋਕ ਜਿਹੀ ਆ ਹੀ ਜਾਂਦੀ ਹੈ ਵਾਟਰ ਦੇ ਵਿੱਚ, ਅਤੇ ਐਂਡ ਯੂ ਵਿਲ ਸਰਪ੍ਰਾਈਜ਼ ਕਿ ਲੋਕ ਇਹਦੇ ਵਿੱਚ ਐਕਚੁਅਲੀ ਕਾਇਕਸ ਚਲਾ ਰਹੇ ਸੀਗੇ. ਹਾਂ, ਜਿਹੜਾ ਵੱਡਾ ਏਰੀਆ ਸੀਗਾ ਉੱਥੇ ਨਾ. ਐਂਡ ਦੈਨ ਆਪਾਂ ਐਕਚੁਅਲੀ ਦੇਖਿਆ ਕਿ ਕੁਝ ਲੋਕ ਆਪਣੇ ਪਰਸਨਲ ਗੋਂਡੋਲਾਸ ਚਲਾ ਰਹੇ ਨੇ, ਐਂਡ ਵੀ ਸੌ ਕਿ 3 ਜਾਣੇ ਇੱਕ ਅਲੱਗ ਹੀ ਤਰ੍ਹਾਂ ਦਾ ਗੋਂਡੋਲਾ ਚਲਾਉਣ ਦੇ ਉੱਤੇ ਲੱਗੇ ਹੋਏ ਸੀ, ਵਾਰੀ ਟਰਨਸ ਲੈ ਰਹੇ ਸੀਗੇ. ਸੋ ਯਾ ਡਿਫਰੈਂਟ ਐਕਸਪੀਰੀਅੰਸ ਹਰ ਜਗ੍ਹਾ ਦਾ. ਅਤੇ ਇੱਥੇ ਦੀ ਜਿਹੜੀ ਦੀਵਾਰਸ ਨੇ, ਵਾਲਸ ਨੇ, ਹਰ ਜਗ੍ਹਾ ਦੀ ਇੱਕ ਅਲੱਗ ਹੀ ਫੀਲ ਆਉਂਦੀ ਹੈ ਤੁਹਾਨੂੰ. ਇਟ ਇਜ਼ ਡੈਫੀਨੇਟਲੀ ਅ ਵਰਥ ਐਕਸਪੀਰੀਅੰਸ. ਐਂਡ
ਮੋਸਟ ਆਫ ਦ ਸ਼ਾਪਸ ਤੇ ਨਾ ਤੁਹਾਨੂੰ ਜਿਹੜੀਆਂ ਰੈਸਟੋਰੈਂਟਸ ਹੁੰਦੇ ਨੇ ਉਹਨਾਂ ਦੇ ਬਾਹਰ ਹੀ ਮਿਲਣਗੇ ਲੋਕੀ ਖਾਂਦੇ ਹੋਏ। ਇਟ ਡਜ਼ ਫੀਲ ਲਾਈਕ ਯਾਰ ਇਨਸੈਕਟਸ ਨਾ ਹੋਣ ਜਾਂ ਕੁਛ ਇੱਦਾਂ ਹੋਣਾ, ਬਟ ਸਰਪ੍ਰਾਈਜ਼ਿੰਗਲੀ ਬਹੁਤ ਘੱਟ ਹੈ ਇਸ ਏਰੀਆ ਦੇ ਵਿੱਚ। ਐਂਡ ਯੈਸ ਵਨ ਮੋਰ ਥਿੰਗ, ਅੰਦਰ ਜਗ੍ਹਾ ਕੰਜਸਟਡ ਵੀ ਹੁੰਦੀ ਹੈ ਤੇ ਮੇਬੀ ਇੱਕ ਟਾਈਮ ਤੇ ਜੰਦਰ 3 ਜਾਂ 4 ਕਸਟਮਰ ਆ ਬੈਠ ਜਾਣ ਤੇ ਈਵਨ ਦੋ ਕਪਲਸ ਵੀ ਹੋ ਜਾਣ ਤਾਂ ਵੀ ਕਾਫੀ ਜ਼ਿਆਦਾ ਕੰਜਸਟਡ ਲੱਗਣ ਲੱਗ ਜਾਂਦਾ। ਇਸ ਕਰਕੇ ਮੈਕਸਿਮਮ ਰੈਸਟੋਰੈਂਟਸ ਬਾਹਰ ਆਊਟਡੋਰ ਸੀਟਿੰਗ ਰੱਖਦੇ ਆ ਐਂਡ ਦੇ ਆਈ ਥਿੰਕ ਦੇ ਚਾਰਜ ਦ ਸੇਮ ਅਮਾਊਂਟ ਇਨਡੋਰ ਔਰ ਆਊਟਡੋਰ। ਦ ਕਪਰਟੋ ਦ ਸਰਵਿਸ ਚਾਰਜ ਇਜ਼ ਸੇਮ। So if you have the option to sit outside, it's highly suggested to do that. For sure, अगर तुसी take away कर सकते हो even best है because take away का भी some restaurants charge. They do charge because I think one restaurant was charging €1 for takeaway and €1.5 for sitting in. In that comparison you can just eat there क्योंकि 50 cents बचाने का कोई I think ज़्यादा फायदा नहीं है। Especially if you are a tourist, you obviously won't have enough cutlery, plates and every other thing in your accommodation, so it's better to eat out and just have that feel of the tourist vibes. So basically and gelato. Gelatos, yes, gelato is the must. Gelato is actually very common. हर second third shop they call gelatos होंगे and at one point तो सी actually कहोगे यार enough, I can't. Oh, surprisingly people can take their dogs in the trains. And you will see so many people carrying these lovely small dogs in their arms and usually in prams. We have seen some sites jithe prams and suddenly we got this ambulance. I thought it was police, but then I realized it's a water ambulance. And the policia and ambulancia is in water here because of obviously it's a canal and they can reach you quicker. Because they can't reach you on foot because बहुत ज़्यादा tourists ਹੁੰਦੇ ਨੇ, plus the roads are quite I'd say streets are quite complex and narrow. It'll be hard for them. So ਇੱਦਾਂ ਦੇ routes ਦੇ ਉੱਤੇ ਤੁਹਾਨੂੰ ਲੈ ਕੇ ਜਾਂਦੇ ਨੇ ਜਲਦੀ ਇਸ ਟਾਈਮ ਤੇ ਚਲੋ ਸ਼ਾਮ ਹੋ ਚੁੱਕੀ ਹੈ। ਬਟ ਵਿਜੀਲੈਂਸ ਕਾਫੀ ਅੱਛੀ ਸੀਗੀ, ਸਾਨੂੰ 2 ਦਿਨ ਦੇ ਵਿੱਚ ਹੀ ਕਾਫੀ 3-4 ਵਾਰ ਪੁਲਿਸ ਦਿਖੀ ਆ ਤੇ ਜਿਹੜੇ ਮੇਨ ਗ੍ਰਾਂਡ ਕਨਾਲ ਹੈ ਉੱਥੇ ਵੀ ਉਹਨਾਂ ਨੇ ਆਪਣੀ ਸ਼ਿਪਸ ਲਾਈਆਂ ਹੋਈਆਂ, ਬੋਟਸ ਲਾਈਆਂ ਹੋਈਆਂ ਸੀਗੀਆਂ। ਐਕਚੁਅਲੀ ਹਲਚਲ ਕਾਫੀ ਰਹਿੰਦੀ ਹੈ ਇਹਨਾਂ ਦੀ ਪੁਲਿਸ ਦੀ। ਦੇ ਆਰ ਕੁਆਇਟ ਔਨ ਦ ਗੋ ਟਾਈਪ ਪੀਪਲ ਕਿ ਵੀ ਅਗਰ ਕੁਛ ਹੈ ਤਾਂ ਕਨਫਰਮ ਕਰਨ। ਐਂਡ ਜਿੱਦਾਂ ਕਿ ਆਪਾਂ ਸਾਰੇ ਸੁਣਦੇ ਹਾਂ ਸਕੈਮਰਸ ਬਹੁਤ ਹੁੰਦੇ ਨੇ ਇਹਨਾਂ ਥਾਵਾਂ ਦੇ ਉੱਤੇ। I think we did notice one scammer ਜੋ ਪੁਲਿਸ ਨੇ ਫੜਿਆ ਹੋਇਆ ਸੀਗਾ and they were asking him some questions and that was the only one instance we saw. and ਉਸ ਤੋਂ ਬਾਅਦ ਆਪਾਂ ਸਟਰੀਟਸ ਦੇ ਵਿੱਚ ਘੁੰਮਣ ਚਲੇ ਗਏ and wow, look at these little boats. and ਇਹ ਜਿਹੜੀ ਫਸਟ ਫੋਟੋ ਸੀ ਉਹ ਸੀਗੀ ਇੱਥੇ ਦਾ ਮੇਨ ਬ੍ਰਿਜ, what do they call it? The main bridge, Rialto Bridge. And that's over the Grand chocolate fountain. Oh my god, one could have a heart attack just looking at it. I'm not a chocolate person. I am a pure chocolate person. Priyanka is a chocolate person, dark chocolate person. I can eat and then by the time ਆਪਾਂ ਸੜਕਾਂ ਦੇ ਵਿੱਚੋਂ ਘੁੰਮ ਕੇ ਬਾਹਰ ਜਾ ਰਹੇ ਸੀਗੇ it was already quite dark. This is about 8 PM on our day 1. and you can see ਕਿ shops ਦੀ ਅਗਰ ਲਾਈਟਸ ਨਾ ਹੋਣ ਤੇ ਸਟਰੀਟਸ ਦੇ ਅੰਦਰ ਲਾਈਟਸ ਬਹੁਤ ਘੱਟ ਹੈਗੀਆਂ ਨੇ। There you go. I think that's a gelato shop. And then this is jewelry shop. This is glass made jewelry which is kind of made locally maybe in the island of Murano. Surrounding islands ਹੈਗੇ ਨੇ ਕਾਫੀ boat rides ਹੈਗੀਆਂ ਨੇ ਜਿਹੜੀਆਂ ਉੱਥੇ ਤੁਹਾਨੂੰ ਲੈ ਕੇ ਜਾਂਦੀਆਂ ਨੇ if you want to enjoy that. There is a guided tour of glass making factory but we didn't take it. You can. And in the night time ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸ਼ਾਂਤ ਹੋ ਜਾਂਦਾ ਹੈ ਕਿਉਂਕਿ there's no gondola rides anymore. But it's really happening around the eateries. Oh, you will be surprised to see so many places ਜਿਨ੍ਹਾਂ ਨੇ ਆਪਣੇ ਰੈਸਟੋਰੈਂਟ ਦੇ ਬਾਹਰ ਚੇਅਰ ਸੈਟਸ ਲਗਾਏ ਹੁੰਦੇ ਨੇ ਤੇ ਕਾਫੀ ਜ਼ਿਆਦਾ ਟੂਰਿਸਟ ਐਕਚੁਅਲੀ ਉੱਥੇ ਡਿਨਰ ਕਰ ਰਹੇ ਹੁੰਦੇ ਨੇ। I think it's also locals as well. There will be locals for sure, but then again there are locals of all over Italy who just come here ਜਾਂ ਫਿਰ ਯੂਰੋਪੀਅਨਸ ਹੈਗੇ ਨੇ ਕਿਉਂਕਿ ਆਪਾਂ ਨੂੰ ਲੈਂਗੁਏਜ ਨਹੀਂ ਆਉਂਦੀ। ਇਟਸ ਕੁਆਇਟ ਹਾਰਡ ਟੂ ਅੰਡਰਸਟੈਂਡ ਕਿ ਕਿਹੜਾ ਬੰਦਾ ਕਿਹੜੀ ਲੈਂਗੁਏਜ ਗੱਲ ਕਰ ਰਿਹਾ ਹੈ। ਬਟ ਵਨ ਥਿੰਗ for sure, ਅਗਰ ਤੁਸੀਂ ਵੈਨਿਸ 'ਚ ਹੋ ਜਾਂ ਮਿਲਾਨ 'ਚ ਹੋ ਜਾਂ ਕਿਤੇ ਵੀ ਹੋਰ ਹੋ ਇਟਲੀ ਦੇ ਵਿੱਚ ਯੂਰਪ ਦੇ ਵਿੱਚ do look for supermarkets, especially which one we found is Coop, which was in Switzerland as well. It'll be easy ਅਗਰ ਤੁਸੀਂ ਉੱਥੋਂ ਵਾਟਰ ਬੋਟਲਸ ਵਗੈਰਾ ਖਰੀਦੋ because in Venice or in Italy in general ਅਗਰ ਤੁਸੀਂ ਕਿਤੇ ਵੀ ਜਾਂਦੇ ਹੋ water is not free. They will charge you the money. They will say ਕਿ okay there are water fountains but those water fountains I don't think you will be able to drink water from because वो बाहर लगे हुए ने and you don't know when they were cleaned last, if there is algae in them or not.
So it's better to buy the water bottles. अगर तुसी shops तो buy करोगे, prices may vary from €1 to €3 depending on तुसी कित्थों ले रहे हो. The cheapest we got was 30 cents for 1.5 liter. हाँ. And that was from Coop. That was from Coop, and maybe 2.50 for one bottle of, I think, maybe 500 ml. And one more thing, अगर तुसी ठंडी bottles ले रहे हो ना, देखो they will be charging more money obviously on even them. Coop has different prices for cold bottles. And even water bottles, they have different prices depending on which company water bottles. Which company and what flavor? Sparkling and frizzy. Be careful carbonated with that. water is very different. But the normal still water, the tap water we call, is not the tap water. Still water is naturale. Yeah, either naturale, or they will say it's Something a natural natural, water or still water. And the other one will say frizzante or frizzy or something like that. And फिलहाल you'll be able to guess it looking at the bottle. For sure. रात ज़्यादा हो गई है, ਹੁਣ ਆਪਾਂ ਕਰ ਰਹੇ ਹਾਂ ਘਰ ਜਾਣ ਦੀ ਤਿਆਰੀ. And by this time it was very hard to find the roads because ਕਾਫੀ dark ਹੋ ਰਿਹਾ ਸੀਗਾ. And it was little scary as well. Oh, it was scary, especially ਜਦੋਂ ਤੁਸੀਂ ਖਾਲੀ streets ਦੇ ਵਿੱਚੋਂ ਲੰਘਦੇ ਹੋ. It does get really really dark and scary. कोई भी बंदा आगू आ रहा है तो you just feel like okay, this guy is gonna scam me or something like that. But usually there was nothing like that. We didn't find anyone suspicious enough. But you have to be careful. And then we actually ended up in this big street again, जिथे काफ़ी ज़्यादा बड़ी बड़ी shops सीगियाँ, clothes दियाँ, jewelry दियाँ, and all sorts of things. काफ़ी लोग सीगे उत्थे हले भी. And then obviously gelato and pizza. Oh, pizza is another story. We'll talk about it later. Pizza in Italy, I don't know what to say. It's a disaster, or this is how they eat, or we don't know how to make pizzas outside. But us coming from India, residing in Australia, for us pizza is something really it's different. Something different for sure. This was disaster. Especially also being vegetarian. It was a disaster. We have a limited choice. Basically 1 or 2 choices out of even the Domino's, Pizza Hut back in India or in Australia. But Italian pizza, we were expecting, how we have heard about it, that they make it fresh, the base is always made fresh, the sauces and all that is fresh, but it is fresh, there is no doubt. The amount of cheese on it? But the amount of cheese is like, it's unbearable. We couldn't eat. And even the base was very very thick actually. If you know the Domino's thin and crispy base in Australia, that's what we usually have, and here the base is maybe 10 times thicker than that. It is very thick, plus you will need cutlery. ਉਹ ਕਹਿੰਦੇ ਨਾ ਕਿ ਤੁਸੀਂ ਇਟਲੀ ਦੇ ਵਿੱਚ ਆਏ ਹੋ ਤੇ ਪਿਜ਼ਾ ਇੱਥੇ ਖਾਂਦੇ ਨੇ ਫੋਕ ਦੇ ਨਾਲ ਤੇ ਨਾਈਫ ਦੇ ਨਾਲ. You will need fork and knife because ਤੁਸੀਂ ਉਹ ਪਿਜ਼ੇ ਨੂੰ ਚਬਾ ਨਹੀਂ ਸਕਦੇ, ਤੁਸੀਂ ਮੂੰਹ ਦੇ ਨਾਲ ਕੱਟ ਨਹੀਂ ਸਕਦੇ. And even that normal knife is not good enough to cut that. Or they have sharp steak knives. You kind of need like the bread knife. Steak knives. Plus ਅਗਰ ਤੁਹਾਨੂੰ ਪਲਾਸਟਿਕ ਦੀ ਕਟਲਰੀ ਕਿਸੇ ਨੇ ਦਿੱਤੀ ਹੈ ਖਾਣ ਦੇ ਲਈ, you have to be careful because mostly ਉਹ ਟੁੱਟ ਕੇ ਤੁਹਾਡੇ ਫੂਡ ਦੇ ਨਾਲ ਹੀ ਤੁਸੀਂ ਖਾ ਰਹੇ ਹੋ, ਕਿਉਂਕਿ we actually experienced the same thing. ਆਪਾਂ ਪਿਜ਼ਾ ਕੱਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਕੱਟ ਨਹੀਂ ਹੋ ਰਿਹਾ ਸੀ ਉਹਦੇ ਨਾਲ. And second thing is they give you pizza slices. The slices are quite big and thick. Slice is kind of like half the pizza in Australia. One slice is half the pizza. So, and you will never ever order one pizza here. That's not even a thing. When you buy pizza, you buy slices which are kind of made, we will put a shot about it. Yeah. It's a whole new story. I have a photo. I'll put it up for sure. But it was a disaster. And if you're looking but it's worth a try. So even it is worth a try for sure. Try karo, zarur karo. Because we also tried, na? Maybe you will like it. But for us, it was not the best. And do let us know if you like it. Where did you like it, or whatever flavor you liked. And one more thing is, if you are going to any shop and you find people are rude to you, you just can't guess if they are really rude or not, because language is a big barrier. ਕਿਉਂਕਿ ਕੁਝ ਲੋਕਾਂ ਨੂੰ ਇੰਗਲਿਸ਼ ਸਮਝ ਆਉਂਦੀ ਹੈ, ਕੁਝ ਨੂੰ ਨਹੀਂ ਆਉਂਦੀ ਹੈ. Mostly ਨੂੰ ਨਹੀਂ ਆਉਂਦੀ. Mostly, that experience was mostly in France, where people could not understand English at all. No, even here they're looking at our non-verbal signs. What you are looking at, what you want to eat. And here is my lovely tiramisu. I love tiramisu. And actually काफी अच्छी shops हैं. But they are quite aware when they're dealing with the non-Italian speaking person. They also do their best to do those non-verbal signs so we can get an idea as to what they're talking about. However, they
are unable to speak English most of the time. So as of now, we have been to 2 Italian cities, and maybe we got 4 or 5 people who could understand English so far, and that is, we're talking about the people who are working in the restaurants and they are from Italian or another kind of European background. We're not talking about the Pakistani or Bangladeshi or even the North Indian as of now. As of now, we haven't met any North Indian except one. Actually, yes, you're right. Most of the Indian restaurants actually we have been to, their names are Indians, but they're not owned by Indians. But so that's a very different experience. We will put another shot about it. That's another Actually, story we will make a video for you that which restaurants are Indian, which are not, and how you can find they're actually Indian owned or not. Because there are so many restaurants जिन्ना दे नाम लिखे हुए ने, like, you know, anything starting with Indian, but when you arrive there you will find very it's not common Indian. that every Indian restaurant, or you know, and anybody who's running the restaurant under that name will have the name Ristorante Indiano. And after that they have some signs on their shop, or you can look at their reviews as to where they're coming from. This is important because when you find out where they're coming from is where that taste is coming from. For sure. Right. So you might think that yes, it is a good North Indian restaurant. And ਉਸ ਤੋਂ ਬਾਅਦ ਆਪਾਂ ਫਿਰ ਇਹਨਾਂ ਦੁਕਾਨਾਂ ਦੇ ਵਿੱਚੋਂ ਜਾਣ ਲੱਗ ਪਏ. You can see these prices are quite high actually. You know, just for one t-shirt. Yeah, I think that's, like these 40 euros. Venetian prices really. Yes, and most of the times you feel like they're quite hiked up. 15 euros for just one t-shirt, it's not really common. काफ़ी expensive But that's ने. the kind of pricing here so far. And ਹੁਣ ਹੋ ਚੁੱਕਾ ਹੈ ਬਹੁਤ ਹੀ ज़्यादा अंधेरा, and we are still trying to find कि ਆਪਾਂ किधर जाना है, because Google Map is telling us कि इधर जाओ उधर जाओ, and we are still finding our way. Alright, bye for now. See you soon. And कल मिलते हैं दोबारा वेनिस के ट्रिप के उत्ते, देखते हैं की करना ਆਪਾਂ.